ਲੱਤਾਂ ਦੇ ਵਿੱਚੋਂ ਹਾਂਜੀ ਜੀ ਆ ਸਿਰ ਤੇ ਤਾਂ ਕਿਉਂ ਉਹਨੇ ਨਹੀਂ ਦੋਸਤੋ ਨਿਹੰਗ ਸਿੰਘਾਂ ਨੇ ਘੇਰ ਲਈ ਜੋ ਚਾਹ ਵਾਲੀ ਕੁੜੀ ਮਸ਼ਹੂਰ ਹੋ ਰਹੀ ਸੀ ਅਤੇ ਉੱਥੇ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਜੋ ਪੈਸੇ ਲਏ ਹਨ ਲੋਕਾਂ ਤੋਂ ਤਾਂ ਤੁਸੀਂ ਲੋਕਾਂ ਨੂੰ ਮੂਰਖ ਬੜਾ ਬਣਾ ਰਹੇ ਹੋ ਕਿਉਂਕਿ ਜੋ ਬਾਹਰਲੇ ਮੁਲਕਾਂ ਦੇ ਵਿੱਚ ਆਪਣੀ ਮਿਹਨਤ ਦੀ ਕਮਾਈ ਤੋਂ ਬਾਅਦ NRI ਵੀਰ ਤੁਹਾਨੂੰ ਪੈਸੇ ਭੇਜ ਰਹੇ ਹਨ ਇਹ ਬਹੁਤ ਹੀ ਗਲਤ ਹੈ ਅਤੇ ਤੁਸੀਂ ਦੇਖ ਸਕਦੇ ਹੋ ਕਿ ਜੋ ਚਾਹ ਵਾਲੀ ਕੁੜੀ ਨੇ ਕਿਹਾ ਹੈ ਕਿ ਮੈਂ ਕਿਸੇ ਤੋਂ ਪੈਸੇ ਨਹੀਂ ਮੰਗੇ ਬਾਕੀ ਦੋਸਤੋ ਤੁਸੀਂ ਦੇਖ ਸਕਦੇ ਹੋ ਕਿ ਇਸਨੇ ਆਪਣੇ ਜਿਉਂ ਦੇ ਪਿਓ ਨੂੰ ਹੀ ਮਾਰ ਦਿੱਤਾ ਬਾਕੀ ਤੁਹਾਡੇ ਇਸ ਪ੍ਰਤੀ ਕੀ ਵਿਚਾਰ ਨੇ ਕਿਉਂਕਿ ਅਜਿਹਾ ਕਰਕੇ ਜਿਨ੍ਹਾਂ ਨੂੰ ਮਦਦ ਕਰਨੀ ਹੁੰਦੀ ਹੈ ਤਾਂ ਉਹਨਾਂ ਤੱਕ ਵੀ ਮਦਦ ਨਹੀਂ ਹੁੰਦੀ ਕਿਉਂਕਿ ਲੋਕਾਂ ਦਾ ਭਰੋਸਾ ਇਸ ਗੱਲ ਤੋਂ ਚੱਕਿਆ ਜਾਂਦਾ ਬਾਕੀ ਤੁਸੀਂ ਇਸ ਕੁੜੀ ਪ੍ਰਤੀ ਕੀ ਵਿਚਾਰ ਰੱਖਦੇ ਹੋ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝੇ ਕਰਕੇ ਜਾਣਾ ਜੁੜੇ ਰਹੋ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਦੇ ਨਾਲ ਜੁੜੇ ਰਹੋ ਦਿਓ ਇਜਾਜ਼ਤ ਰੱਬ ਰਾਖਾ।